ਸਿੱਧਾ ਤੁਹਾਡੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਜੀ ਭਗਤ ਸਾਨੂੰ ਸਾਡਾ ਲਾਖ ਸਲਾਮ ਲਾਖ ਸਲਾਮ ਲਾਖ ਸਲਾਮ ਠਾਕੁਰ ਭਗਤ ਸਿੰਘ ਸਾਡਾ ਲਾਖ ਸਲਾਮ ਲਾਖ ਸਲਾਮ ਲਾਖ ਸਲਾਮ ਪੰਜਾਬ ਦੇ ਵਿੱਚ ਵੱਖ ਵੱਖ ਥਾਵਾਂ 'ਤੇ ਖੂਨਦਾਨ ਕੈਂਪ ਸ਼ਹੀਦ ਭਗਤ ਸਿੰਘ ਰਾਜਗੁਰੂ ਸੁਖਦੇਵ ਨੂੰ ਸ਼ਰਧਾਂਜਲੀਆਂ ਦੇ ਰਹੇ ਹਾਂ। ਇਹ ਫੈਸਲਾ ਮੈਡੀਕਲ ਪ੍ਰੈਕਟੀਸ਼ਨ ਪੰਜਾਬ ਰਜਿਸਟਰ ਨੰਬਰ 295 ਦੁਆਰਾ ਕੀਤਾ ਗਿਆ ਸੀ। ਅੱਜ ਦਾ ਵਕਤ ਜੋ ਭਗਤ ਸਿੰਘ ਨੇ ਮੰਗਿਆ ਸੀ, ਅੱਜ ਦਾ ਵਕਤ ਭਗਤ ਸਿੰਘ ਦੇ ਵਿਚਾਰਾਂ ਨੂੰ ਦੁਹਰਾਉਣ ਦੀ ਗੱਲ ਕਰਦਾ ਆ ਔਰ ਲੋਕਾਂ ਤੋਂ ਜ਼ੋਰਦਾਰ ਮੰਗ ਕੀਤੀ ਜਾਂਦੀ ਆ ਕਿ ਅੱਜ ਦਾ ਜੋ ਸਮਾਂ ਆ ਭਗਤ ਸਿੰਘ ਦੇ ਵਿਚਾਰਾਂ ਨੂੰ ਅੱਗੇ ਲਿਜਾਣ ਦਾ ਸਮਾਂ ਆ, ਅੱਜ ਦਾ ਸਮਾਂ ਆ ਜਮਹੂਰੀਅਤ ਨੂੰ ਬਚਾਉਣ ਦਾ ਸਮਾਂ ਆ। ਤੁਸੀਂ ਦੇਸ਼ ਦੇ ਵਿੱਚ ਮੋਦੀ ਸਰਕਾਰ ਦਾ ਹਾਲ ਦੇਖੋ ਕੀ ਆ ਕਿ ਜਮਹੂਰੀਅਤ ਦਾ ਕਤਲ ਕੀਤਾ ਜਾ ਰਿਹਾ ਆ। ਜੇ ਉਹਦੇ ਵਿੱਚ ਇੱਕ ਐਗਜ਼ਾਮਪਲ ਇੱਕ ਮਿਸਾਲ ਬਿਲਕੁਲ ਬਾਨੋ ਦੀ ਦਈਏ ਤਾਂ ਜੋ ਕੁਝ ਬਾਨੋ ਨਾਲ ਉਹਦੇ ਪਰਿਵਾਰ ਦੇ ਨਾਲ ਜ਼ਿੰਦਗੀ 'ਚ ਹੋਇਆ ਔਰ ਉਸ ਤੋਂ ਬਾਅਦ ਸਜ਼ਾ ਹੋਈ ਔਰ ਜਿਹੜੀ ਸਜ਼ਾ ਆ ਉਹਨੂੰ ਮਾਫ਼ ਕੀਤਾ ਗਿਆ, ਉਹਦੇ ਵਿੱਚ ਉਹ ਕਮੇਟੀ ਦੇ ਮੈਂਬਰ ਸੀ ਜਿਹੜੀ ਸੈਂਟਰ ਦੀ BJP ਦੇ ਨੇ ਔਰ ਉਹਨਾਂ ਨੇ ਉਹਦੀ ਸਜ਼ਾ ਮਾਫ਼ ਕੀਤੀ। ਜਿਹੜੇ ਦੋਸ਼ੀ ਸੀ 11 ਦੋਸ਼ੀ ਔਰ ਦੋਸ਼ੀਆਂ ਨੇ ਲੱਡੂ ਵੰਡੇ ਮੀਡੀਆ ਵਿੱਚ ਜਾ ਕੇ, ਬਹੁਤ ਸ਼ਰਮਨਾਕ ਗੱਲ। ਦੂਜੀ ਗੱਲ, UP ਦੇ ਵਿੱਚ ਜਦੋਂ ਇੱਕ ਲੜਕੀ ਦੇ ਨਾਲ ਜਾਤੀ ਹੋਈ ਆ, ਦੁਰਵਿਵਹਾਰ ਹੋਇਆ, ਉਸ ਸਮੇਂ ਦੇ ਵਿੱਚ ਉਹਨੂੰ ਘਰੋਂ ਚੁੱਕ ਕੇ ਜਿਹੜਾ ਆ ਜ਼ਬਰਦਸਤੀ ਉਹਦਾ ਸੰਸਕਾਰ ਕੀਤਾ ਗਿਆ ਤਾਂ ਕਿ ਪ੍ਰੂਫ ਨਾ ਮਿਲ ਸਕਣ। ਔਰ ਜੇ ਤੁਸੀਂ ਮਣੀਪੁਰ ਦੀ ਗੱਲ ਕਰਦੇ ਆ, ਮਣੀਪੁਰ ਦੇ ਵਿੱਚ ਉਹ ਹਾਲ ਹੋਇਆ, ਜੇ ਅਸੀਂ ਗੱਲ ਕਰੀਏ ਸਾਨੂੰ ਗੱਲ ਕਰਨੇ ਆ ਸ਼ਰਮ ਆਉਂਦੀ ਆ ਸ਼ਰਮ, ਇੰਨਾ ਦੁਰਵਿਵਹਾਰ ਕੀਤਾ ਗਿਆ ਔਰਤਾਂ ਦੇ ਨਾਲ, ਲੜਕੀਆਂ ਦੇ ਨਾਲ। ਬਹੁਤ ਸਾਰੀਆਂ ਮਿਸਾਲਾਂ ਨੇ ਪਰ ਇਹ ਜਿਹੜੀਆਂ ਮਿਸਾਲਾਂ ਨੇ ਇਹ ਸਾਡੇ ਜਿਹੜੇ ਦਿਲ ਹੈ ਉਹਨਾਂ ਨੂੰ ਦਰਦ ਦਿੰਦੀਆਂ ਨੇ ਔਰ ਮੰਗ ਕਰਦੀਆਂ ਨੇ ਕਿ ਲੋਕੋ ਵੀ ਜਿਹੜੇ ਜ਼ਾਲਮ ਹੈ, ਜਿਹੜਾ ਹਿਟਲਰ ਸ਼ਾਹੀ ਜ਼ਾਲਮ ਹੈ ਦਿੱਲੀ ਦੇ ਵਿੱਚ, ਇਹਦੀ ਇਸ ਦੇਸ਼ ਵਿੱਚ ਕੋਈ ਜ਼ਰੂਰਤ ਨਹੀਂ ਹੈ ਕਿਉਂਕਿ ਘੱਟ ਗਿਣਤੀਆਂ 'ਤੇ ਵੀ ਹਮਲੇ ਹੁੰਦੇ ਜਾ ਰਹੇ ਨੇ। ਔਰ ਹੋਰ ਸ਼ਰਮ ਵਾਲੀ ਗੱਲ ਜਿਹੜੀ ਇਹ ਆ ਕਿ ਜਿਹੜੀ ਔਰਤ ਹੈ ਜਿਹਨੂੰ ਬਾਬੇ ਨਾਨਕ ਨੇ ਜੱਗ ਦੀ ਜਨਨੀ ਸਮਝਿਆ, ਔਰ ਉਹਦੇ ਲਈ ਇਹ ਲੋਕ ਕੀ ਕਰ ਰਹੇ ਨੇ, ਕਹਿ ਰਹੇ ਨੇ ਕਿ 10-10 ਬੱਚੇ ਪੈਦਾ ਕਰੋ। ਔਰਤ ਨੂੰ ਵਸਤੂ ਸਮਝ ਲਿਆ ਇਹਨਾਂ ਨੇ ਬੱਚੇ ਪੈਦਾ ਕਰਨ ਵਾਲੀ। ਸਾਡੀਆਂ ਔਰਤਾਂ ਮਾਵਾਂ ਨੇ, ਭੈਣਾਂ ਨੇ, ਧੀਆਂ ਨੇ, ਪਰ ਇਹ ਬੜੀ ਸ਼ਰਮ ਵਾਲੀ ਗੱਲ ਹੈ। ਇਸ ਤੋਂ ਪਹਿਲਾਂ ਉਮਾ ਭਾਰਤੀ ਨੇ ਵੀ ਬਿਆਨ ਦਿੱਤਾ ਸੀ 10-10 ਬੱਚੇ ਪੈਦਾ ਕਰੋ, ਵੀ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਵੀ ਪਹਿਲਾਂ ਜਿੰਨੇ ਤੁਸੀਂ ਛੜੇ ਆ ਆਪਣੇ ਵਿਆਹ ਦਾ ਕਰੋ ਫਿਰ ਪੈਦਾ ਕਰਕੇ ਦੱਸੋ ਹੁੰਦੇ ਕਿ ਨਹੀਂ ਹੁੰਦੇ। ਔਰ ਔਰਤ ਦੀ ਜਿਹੜੀ ਬੇਇੱਜ਼ਤੀ ਆ ਉਹ ਸਾਰੇ ਦੇਸ਼ ਵਿੱਚ ਹੋ ਰਹੀ ਆ। ਭਾਰਤ ਮਾਤਾ ਕੀ ਜੈ।
ਤੇਰੀ ਸੋਚ ਤੇ ਕਰਾਂ ਦਿਆਂਗੇ ਠੋਕੇ ਪੰਜ ਸਿੰਘ ਤੇਰੀ ਸੋਚ ਤੇ ਕਰਾਂ ਰਾ ਦਿਆਂਗੇ ਠੋਕੇ ਤੁਹਾਡੀ ਦਿਆਂਗੇ ਠੋਕੇ ਇਨਕਲਾਬ ਜਿੰਦਾਬਾਦ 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 ਇਨਕਲਾਬ ਜਿੰਦਾਬਾਦ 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 ਇਨਕਲਾਬ ਜਿੰਦਾਬਾਦ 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 ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ। ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ 'ਤੇ ਛੁਟਕਾਰਾ ਪਾਓ, 9876379499 'ਤੇ ਫੋਨ ਕਰੋ, 9876379499 'ਤੇ ਫੋਨ ਕਰੋ। ਨਵਾਂ ਸ਼ਹਿਰ ਦੁਬਾਬਾ ਯੂਟਿਊਬ ਚੈਨਲ ਸੰਪਰਕ 9876379499। ਪੀਪੀ ਦਾ ਤੁਸੀਂ ਕੀ ਕਰਨਾ ਚਾਹੁੰਦੇ ਇਸ ਕੇ ਲਈ? ਦੇਖੋ, ਇਲੈਕਟੋਰਲ ਬੌਂਡ ਤੇ ਵੀ ਮੈਂ ਇਹ ਕਿਹਾ ਸੀਗਾ ਕਿ ਇਹ ਸਰਕਾਰੀ ਭ੍ਰਿਸ਼ਟਾਚਾਰ ਤੇ ਅਮਲੀ ਜਾਮਾ ਚੜਾਉਣ ਦੀ ਵਾਲੀ ਗੱਲ, ਪਰ ਉਹ ਗੱਲ ਸਿੱਧ ਹੋ ਗਈ ਹੁਣ ਜਿਹੜੇ SBI ਨੇ ਸੁਪਰੀਮ ਕੋਰਟ ਦੀ ਫਟਕਾਰ ਤੋਂ ਬਾਅਦ ਖੁਲਾਸੇ ਕੀਤੇ ਨੇ। ਅੱਛਾ, ਔਰ ਜੋ ਹੁਣ ਤੱਕ ਸੋਸ਼ਲ ਮੀਡੀਆ 'ਤੇ ਚੱਲ ਰਿਹਾ ਹੈਗਾ, ਜਿੱਥੇ ਕੁਇਟ ਪ੍ਰੋਕੋ ਸਾਫ਼ ਦੱਸਦੇ ਨੇ, ਉਹ ਤਾਂ ਸਾਰੀਆਂ ਗੱਲਾਂ ਜੱਗ ਜ਼ਾਹਿਰ ਹੋ ਗਈਆਂ ਨੇ। ਇਹ 2017 'ਚ ਜਦੋਂ ਸਕੀਮ ਬਣੀ ਸੀਗੀ, ਮੈਂ ਉਦੋਂ ਵੀ ਇਹ ਗੱਲ ਕਹੀ ਸੀਗੀ ਕਿ ਇਹਨੂੰ ਸੁਪਰੀਮ ਕੋਰਟ ਨੇ ਅਪਹੋਲਡ ਨਹੀਂ ਕਰਨਾ ਹੈਗਾ ਪਾਰਦਰਸ਼ਤਾ ਔਰ ਟ੍ਰਾਂਸਪੇਰੈਂਸੀ ਦੇ ਨਾਂ 'ਤੇ। ਔਰ ਇਸ ਲਈ ਇਹ ਜਿਹਨਾਂ ਨੇ ਜਿਹੜੇ ਪੈਸੇ ਦੇ ਰਹੇ ਨੇ ਇਲੈਕਟ੍ਰੋਲ ਬੌਂਡ ਰਾਹੀਂ, ਜੇ ਸੋਚਦੇ ਨੇ ਕਿ ਆਪਣੀ ਗੋਪਨੀਯਤਾ ਮੇਨਟੇਨ ਕਰ ਲੈਣਗੇ, ਤਾਂ ਇਹਨਾਂ ਦੀ ਸਭ ਤੋਂ ਵੱਡੀ ਗਲਤੀ ਹੈਗੀ ਹੈ। ਇਹ ਸੱਚ ਇੱਕ ਨਾ ਇੱਕ ਦਿਨ ਉਜਾਗਰ ਹੋਣਾ ਹੀ ਸੀਗਾ, ਔਰ ਉਹ ਸੱਚ ਉਜਾਗਰ ਹੋ ਗਿਆ। ਜਿਹੜਾ ਨਵਜੋਤ ਸਿੱਧੂ ਹੈ ਇਸ ਵੇਲੇ ਸਿਆਸਤ ਨੂੰ ਛੱਡ ਕੇ IPL ਦੀ ਕਮੈਂਟਰੀ ਚਲੇ ਗਏ, ਲੱਗਦਾ ਵੀ ਸਿਆਸਤ ਤੋਂ ਦੂਰ ਰਹਿਣਗੇ? ਨਵਜੋਤ ਜੀ ਸਾਡੇ ਪ੍ਰਧਾਨ ਵੀ ਰਹੇ ਨੇ, ਮੇਰੇ ਮਿੱਤਰ ਵੀ ਹੈਗੇ ਨੇ, ਉਹ ਉਹਨਾਂ ਦਾ ਆਪਣਾ ਨਿੱਜੀ ਫੈਸਲਾ ਹੈਗਾ ਕਿ ਉਹ ਕੀ ਕਰਨਾ ਚਾਹੁੰਦੇ ਨੇ। ਥੈਂਕ ਯੂ ਸਰ। ਅੱਜ ਸ਼ਹੀਦ ਆਜ਼ਮ ਭਗਤ ਸਿੰਘ ਜੀ, ਰਾਜਗੁਰੂ ਔਰ ਸੁਖਦੇਵ ਜੀ ਦੇ ਸ਼ਹੀਦੀ ਦਿਹਾੜੇ 'ਤੇ ਸਾਰੇ ਸਾਡੇ ਜਿਹੜੇ ਕਾਂਗਰਸ ਪਾਰਟੀ ਦੇ ਸਾਥੀ ਨੇ, ਸਾਡੇ ਜ਼ਿਲ੍ਹਾ ਪ੍ਰਧਾਨ ਅਜੇ ਮੰਗੂਪੁਰ ਜੀ, ਸਾਡੇ ਵਰਿਸ਼ਠ ਸਾਥੀ ਮਲਕੀਤ ਦਾਖਾ ਜੀ, ਅੰਗਦ ਸਿੰਘ ਨਵਾਂਸ਼ਹਿਰ ਜੀ, ਸਤਵੀਰ ਸਿੰਘ ਪੱਲੀ ਚੱਕੀ ਜੀ, ਹੋਰ ਸਾਡੇ ਸਾਰੇ ਮਾਨਯੋਗ ਪੰਚ ਸਾਹਿਬ, ਸਰਪੰਚ ਸਾਹਿਬ ਔਰ ਸਾਡੀਆਂ ਭੈਣਾਂ, ਅਸੀਂ ਸਾਰੇ ਇੱਥੇ ਸ਼ਹੀਦ ਭਗਤ ਸਿੰਘ ਜੀ ਨੂੰ ਔਰ ਸਾਡੇ ਜਿਹੜੇ ਆਜ਼ਾਦੀ ਦੇ ਘਲਾਟੀਏ ਨੇ ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ। ਸਰ, ਜਿਹੜੀ ਕੇਜਰੀਵਾਲ ਸਾਹਿਬ ਦੀ ਅਰੈਸਟ ਹੋਈ ਕੱਲ੍ਹ, ਉਹਨੂੰ ਦੇਖ ਕੇ ਤੁਸੀਂ ਕੀ ਕਹਿ ਰਹੇ? ਦੇਖੋ, ਮੈਂ ਸਦਾ ਇੱਕੋ ਗੱਲ ਕਹਿੰਦਾ ਰਿਹਾ ਹੈਗਾ ਕਿ ਜਿਹੜੀ ਤਸ਼ੱਦਦ ਦੀ ਸਿਆਸਤ, ਚਾਹੇ ਉਹ ਪੰਜਾਬ 'ਚ ਹੋਵੇ ਔਰ ਚਾਹੇ ਪੰਜਾਬ ਤੋਂ ਬਾਹਰ ਹੋਵੇ, ਇਸ ਤਸ਼ੱਦਦ ਦੀ ਸਿਆਸਤ ਨਾਲ ਨਾ ਸੂਬੇ ਦਾ ਫਾਇਦਾ ਹੁੰਦਾ, ਨਾ ਮੁਲਕ ਦਾ ਫਾਇਦਾ ਹੁੰਦਾ। ਔਰ ਜਿਹੜੇ ਸੰਜੀਦਾ ਰਾਜਨੀਤਿਕ ਨੇ, ਉਹਨਾਂ ਨੂੰ ਆਪਣੇ ਆਪ ਨੂੰ ਇਹ ਤਸ਼ੱਦਦ ਦੀ ਜਿਹੜੀ ਸੋਚ ਹੈ, ਇਸ ਤੋਂ ਲਿਬਰੇਟ ਕਰਨ ਦੀ ਲੋੜ ਹੈ। ਮੈਂ ਚਾਹੇ ਸਰਕਾਰ ਕਾਂਗਰਸ ਦੀ ਰਹੀ ਹੋਵੇ, ਚਾਹੇ ਸਰਕਾਰ ਅਕਾਲੀ ਦਲ ਭਾਜਪਾ ਦੀ ਰਹੀ ਹੋਵੇ ਔਰ ਚਾਹੇ ਆਮ ਆਦਮੀ ਪਾਰਟੀ ਦੀ ਸਰਕਾਰ ਹੈਗੀ ਹੈ, ਮੈਂ ਸਦਾ ਇਸ ਗੱਲ ਦਾ ਹਮਾਇਤੀ ਰਿਹਾ ਹੈਗਾ ਕਿ ਇਸ ਤਸ਼ੱਦਦ ਦੀ ਸਿਆਸਤ 'ਚੋਂ ਕੁਛ ਨਹੀਂ ਨਿਕਲਦਾ।
ਔਰ ਮੈਨੂੰ ਇਸ ਗੱਲ ਦਾ ਮਾਣ ਹੈ। ਮੈਂ ਪਹਿਲੇ ਲੁਧਿਆਣੇ ਦੀ ਨੁਮਾਇੰਦਗੀ ਕਰਦਾ ਰਿਹਾ, ਹੁਣ ਪਿਛਲੇ 5 ਸਾਲ ਤੋਂ ਸ਼੍ਰੀ ਅਨੰਦਪੁਰ ਸਾਹਿਬ ਦੀ ਨੁਮਾਇੰਦਗੀ ਕਰ ਰਿਹਾ ਹੈਗਾ। ਮੈਂ ਕਦੇ ਕਿਸੇ 'ਤੇ, ਚਾਹੇ ਸਾਡਾ ਰਾਜਨੀਤਿਕ ਵਿਰੋਧੀ ਕਿਉਂ ਨਾ ਹੋਵੇ, ਕੋਈ ਝੂਠਾ ਸੱਚਾ ਪਰਚਾ ਕਦੇ ਆਪਣੀ ਜ਼ਿੰਦਗੀ 'ਚ ਨਹੀਂ ਬਣਵਾਇਆ। ਔਰ ਮੈਂ ਇਸ ਗੱਲ ਦਾ ਬਹੁਤ ਵੱਡਾ ਵਿਰੋਧੀ ਰਿਹਾ ਕਿ ਪ੍ਰਸ਼ਾਸਨ ਦਾ ਇਸਤੇਮਾਲ ਜਾਂ ਦੁਰਉਪਯੋਗ ਤੁਸੀਂ ਆਪਣੇ ਰਾਜਨੀਤਿਕ ਜਿਹੜੇ ਓਪੋਨੈਂਟਸ ਨੇ ਉਹਨਾਂ ਉੱਪਰ ਤਸ਼ੱਦਦ ਕਰਨ ਵਾਸਤੇ ਇਸਤੇਮਾਲ। ਠੀਕ ਹੈ, ਐਲਾਨ ਹੋ ਰਿਹਾ ਸਰ। ਪੰਜਾਬ ਦੇ ਵਿੱਚ ਪੰਜਾਬ ਦੇ ਜਿਹੜੇ ਹੈਗੇ MP ਉਹਨਾਂ ਦੇ ਕਿੰਨੀ ਦੇਰ 'ਚ ਐਲਾਨ ਹੋ ਜਾਣਗੇ ਟਿਕਟਾਂ ਲਈ? ਦੇਖੋ, ਪੰਜਾਬ 'ਚ 1 ਜੂਨ ਨੂੰ ਇਲੈਕਸ਼ਨ ਹੈਗੀ, ਅਜੇ 67 ਦਿਨ ਪੂਰੇ ਪਏ। ਆਮ ਤੌਰ 'ਤੇ ਜਿਹੜੇ ਚੋਣ ਪ੍ਰਚਾਰ ਦਾ ਸਮਾਂ ਹੁੰਦਾ ਹੈਗਾ ਉਹ 37 ਤੋਂ 40 ਦਿਨ ਹੁੰਦਾ। ਮੈਨੂੰ ਯਾਦ ਹੈ ਜਦੋਂ 2004 'ਚ ਮੈਂ ਪਹਿਲੀ ਵਾਰੀ ਲੜਿਆ ਸੀਗਾ, 3 ਅਪ੍ਰੈਲ ਨੂੰ ਅਸੀਂ ਚੋਣ ਪ੍ਰਚਾਰ ਸ਼ੁਰੂ ਕੀਤਾ ਸੀਗਾ, 10 ਮਈ ਦੀ ਚੋਣ ਸੀਗੀ। ਫਿਰ ਜਦੋਂ ਮੈਂ 2009 'ਚ ਲੜਿਆ ਉਦੋਂ ਕਿ 3 ਅਪ੍ਰੈਲ ਨੂੰ ਅਸੀਂ ਸ਼ੁਰੂ ਕੀਤਾ ਸੀਗਾ, ਕਿਉਂਕਿ ਮੇਰੇ ਪਿਤਾ ਜੀ ਦਾ ਉਹ ਸ਼ਹੀਦੀ ਦਿਹਾੜਾ ਹੈਗਾ, ਔਰ 13 ਮਈ ਦੀ ਚੋਣ ਸੀਗੀ, ਦਾਖਾ ਸਾਹਿਬ ਨੂੰ ਯਾਦ ਹੋਊਗਾ। ਫਿਰ ਪਿਛਲੀ ਵਾਰੀ 2019 'ਚ 12 ਅਪ੍ਰੈਲ ਨੂੰ ਸ਼ੁਰੂ ਕੀਤਾ ਸੀਗਾ, 19 ਮਈ ਦੀ ਚੋਣ ਸੀਗੀ। ਤਾਂ ਅਜੇ ਸਮਾਂ ਪਿਆ ਹੈਗਾ ਐਲਾਨ ਟਿਕਟਾਂ ਦੇ ਹੋ ਜਾਣ। ਤੁਸੀਂ ਕਿੱਥੋਂ ਲੜ ਰਹੇ ਹੋ ਸਰ? ਹੈ, ਤੁਸੀਂ ਕਿੱਥੋਂ ਲੜ ਰਹੇ ਹੋ? ਮੈਂ ਲੜੂੰਗਾ, ਮੈਂ ਚੰਡੀਗੜ੍ਹ 'ਤੇ ਵੀ ਬਾਤ ਆ ਰਹੀ ਹੈ, ਵਹਾਂ ਉੜ ਰਿਹਾ ਸਾਰੇ। ਦੇਖੋ, ਇੱਦਾਂ ਮੈਂ ਸ਼੍ਰੀ ਅਨੰਦਪੁਰ ਸਾਹਿਬ ਦੀ ਨੁਮਾਇੰਦਗੀ ਕਰਦਾ, ਔਰ ਜੇ ਰੱਬ ਨੇ ਸੁੱਖ ਰੱਖਿਆ, ਲੋਕਾਂ ਦਾ ਆਸ਼ੀਰਵਾਦ ਰਿਹਾ, ਅਤੇ ਅਗਲੀ ਵਾਰੀ ਵੀ ਇੱਥੋਂ ਹੀ ਨੁਮਾਇੰਦਗੀ। ਕੇਂਦਰ ਵੱਲੋਂ ਲਗਾਈ ਗਈ ਆ, ਉਹ 'ਤੇ ਕੀ ਕਹਿਣਾ ਚਾਹੁੰਦੇ ਸੀ? ਦੇਖੋ, ਜਦੋਂ CAA 'ਤੇ ਬਹਿਸ ਹੋਈ ਸੀ 2019 'ਚ, ਮੈਂ ਓਪੋਜੀਸ਼ਨ ਬੈਂਚਸ ਵੱਲੋਂ, ਜਿਹੜੇ ਵਿਰੋਧੀ ਧਿਰ ਵੱਲੋਂ, ਮੈਂ ਸਭ ਤੋਂ ਪਹਿਲਾਂ ਉਸ ਡਿਬੇਟ ਨੂੰ ਓਪਨ ਕੀਤਾ ਸੀਗਾ। ਮੈਂ ਉਦੋਂ ਵੀ ਉਹ ਗੱਲ ਕਹੀ ਸੀਗੀ, ਔਰ ਉਹ ਸਪੀਚਾਂ ਸਾਰੀਆਂ ਮੇਰੀ ਫੇਸਬੁੱਕ, ਟਵਿੱਟਰ ਵਗੈਰਾ 'ਤੇ ਹੈਗੀਆਂ ਨੇ, ਕਿ ਧਰਮ ਦੇ ਆਧਾਰ 'ਤੇ ਜੇ ਤੁਸੀਂ ਨਾਗਰਿਕਤਾ ਦਿੰਦੇ ਹੈਗੇ, ਚਾਹੇ ਐਕਸਟਰਾ ਟੈਰੀਟੋਰੀਅਲ ਚਾਹੇ ਇੰਟਰਾ ਟੈਰੀਟੋਰੀਅਲ, ਉਹ ਆਧਾਰ ਗਲਤ ਹੈਗਾ। ਹਿੰਦੁਸਤਾਨ ਦਾ ਸੰਵਿਧਾਨ ਜਿੰਨਾ ਕ੍ਰਾਈਟੀਰੀਆ 'ਤੇ ਤੁਹਾਡੇ ਨਾਗਰਿਕਤਾ ਦਿੰਦਾ ਹੈਗਾ, ਉਹਦੇ 'ਚ ਧਰਮ ਆਧਾਰ ਨਹੀਂ ਹੈ। ਔਰ ਇਹੀ ਜਿਹੜਾ ਸਭ ਤੋਂ ਵੱਡੀ ਚੁਣੌਤੀ ਹੈ ਉੱਚਤਮ ਨਿਆਲੇ ਦੇ ਵਿੱਚ, CAA ਦੇ ਅਮੈਂਡਮੈਂਟ ਨੂੰ, ਜਿਹੜਾ ਕਾਨੂੰਨ ਅਮੈਂਡ ਹੋਇਆ ਸੀ 2019 'ਚ, ਉਹ ਸਭ ਤੋਂ ਵੱਡੀ ਚੁਣੌਤੀ ਆਹੀ ਹੈ। ਰਾਜਾ